सत संगत, वाहेगुरु जी का खालसा, वाहेगुरु जी की फतेह। राजस्थान बैठे हैं जी, 16 F 22 सुखे सुखदेव सुखे दे घर, कौम दे महान जरनैल महान शहीद वीर जी दे घर, उन्होंने माता पिता जी। आओ गलबात करते हैं बापू जी। वाहेगुरु जी का खालसा, वाहेगुरु जी की फतेह। वाहेगुरु जी की फतेह। हाँ जी, ते बापू जी सेहत ठीक रहिंदी है? नहीं, उम्र दे लिहाज नाल ठीक ही है जी, 85 साल की उम्र है। हाँ ठीक है, तुम पता ही है इस उम्र के कहो जी हालत होंगी जी। जी जी, तो बापू जी जदों वीर शहीदी पा गए उदों किन्नी की उम्र दे सीगे? 30 साल दे। 30 साल की उम्र सी। हाँ जी, तो मैं दसना चाहना सात संगत भी बापू जी उन्होंने एक लत शूगर करके कट्टी गई है, तो पैर भी पिछे जो कहते उदू पहला टुट गया सी, पैर भी इदा ही है जी बेचारे का, तुम देख सकते हो। नाल माता जी बैठे ने। बापू जी जदों वीर जूझ गए शहीदियां पा गए, उदू बाद किसी सिख जथेबंदी या किसी भैन भरा ने कोई अपनी सार लई परिवार की? ना, कोई नहीं आया। कोई नहीं आया। तो मैं साध संग दसना चाहना भी बापू जी उन्होंने दो ही बेटे सीगे, एक वीर वीर जी उन्होंने हुंदिया ही पूरे हो गए सीगे, तो बाई बाई सुखा वीर जी हुणी तुहानू सारे नू पता है भी सुखा जिंदा वीर फांसी दे रस्सियां नू चुम के शहीदियां पा गए सी। तो आप माता जी नाल गल करते हैं तो हुण बापू जी नाले जदों वीर जी उन्हां दी पिक्चर आ रही है तो पिक्चर वालिया ने कोई आपां नूं संजोग भेजा, जिवें तुसीं कहिंदे सी वी 25,000 रुपया फड़ाया वा, ये नहीं पता किहड़िआं ने फड़ाया वा, ये नहीं पता लग्गिआ भी किहनां ने फड़ाया तुहानूं दित्ता 25,000 जदों तुसीं इलाज कराउण अमृतसर गए हो 4 महीने पहलां? ठीक आ भी उह सुखा जिंदा। मैं इह दसना चाहुंदा साध संगत भी बापू जी हुणी कहिंदे भी असीं अपने उत्थे परिवारक मैंबरां दे नाल वीर आए सीगे दो, ते जदों इह लत लवाउणी सीगी लत तो लगी नहीं, खैर तो उदो इन्हों 25,000 रुपये जिन्हां ने फड़ाया सिंघां ने, इन्हों का माणा भी शायद वो पिक्चर वाले हो। मैं आपदे वालों भी बेनती उन्होंने भरावान जरूर करूँगा जिन्होंने पिक्चर बनाई है भी इन्ह परिवारों की वध तो वध आपां बापू जी उन्हां दी बुढ़ापे का सहारा बनीए। तो माता जी नाल गल करते हैं। माता जी वाहेगुरू जी का खालसा, वाहेगुरू जी की फतेह। तो तुसीं दस्सिया भी सुखा वीर कौम दे नां की संदेश दे के गया सी जदों तुसीं उत्थे मुलाकात फांसी तो पहला मुलाकात कीती है वीरां नूं? ਉਹਨਾਂ ਨੇ ਸਾਨੂੰ ਦੱਸਿਆ ਕਿਹਾ ਸੀ ਬਈ ਆਪਣੇ ਸਿੱਖਾਂ ਨੂੰ ਕਹਿ ਦਿਓ ਹੱਥ ਜੋੜ ਕੇ, ਸਾਡੀ ਬੇਨਤੀ ਆ ਵੀ ਇੱਕ ਝੰਡੇ ਥੱਲੇ ਇਕੱਠੇ ਹੋ ਜਾਣ ਜੇ ਬਚਣਾ ਤਾਂ। ਜੇ ਬਚਣਾ ਤਾਂ ਇਹ ਤੁਹਾਨੂੰ ਉਹਨਾਂ ਨੇ ਸੁਨੇਹਾ ਦਿੱਤਾ ਜੀ? ਇਹ ਸਾਨੂੰ ਹਾਂ ਇੱਦਾਂ ਆਖਿਓ ਤੁਸੀਂ। ਅਤੇ ਉਹਦਾ ਵੀਰ ਚੜ੍ਹਦੀ ਕਲਾ ਦੇ ਵਿੱਚ ਸੀ? ਚੜ੍ਹਦੀ ਕਲਾ, ਲਾਲੀਆਂ ਚੱਕਦੇ ਸੀ ਇੱਦਾਂ ਭੱਜੇ ਫਿਰਦੇ, ਜਿਹੜੇ ਮੁਲਾਕਾਤ ਹੁੰਦੀ ਸੀਗੀ ਤਾਂ ਉਹਨੀ ਨਾ ਬੂੰਦੀ ਪਹਿਲਾਂ ਜਦੋਂ ਫਾਂਸੀ ਬੋਲੀ ਆ। ਹਾਂਜੀ, ਤੇ ਇੱਕ ਕੁਆਂਟਲ ਬੂੰਦੀ ਦਾ ਤਾਂ ਭੁਜੇ ਦਾ ਆਡਰ ਦੇਤਾ, ਜੇਲ੍ਹ 'ਚ ਬਣ ਕੇ ਆ ਗਏ ਸੀ। ਅੱਛਾ ਜੀ, ਰੋਜ਼ ਉਹ ਬਣਦੇ ਰਹੇ ਆ ਜਿਹਦੇ 'ਚ ਫਾਂਸੀ ਬੋਲੀ ਰਹੀ ਆ ਜੀ। ਫਿਰ ਇੰਨੀ ਕੁ ਉਹਨਾਂ ਨੇ ਸਾਡੇ ਵਾਸਤੇ ਰੱਖ ਲਈ, ਉਹਨਾਂ ਵਾਸਤੇ ਰੱਖ ਲਈ ਜੀ। ਕਹਿੰਦੇ ਮਾਤਾ ਜੀ ਇਹਦੇ ਵਿੱਚ ਤੁਸੀਂ ਹੋਰ ਰਲਾ ਕੇ, ਹਾਂਜੀ, ਤੇ ਜਿਹੜੇ ਘਰੇ ਜਾਓਗੇ ਇੱਕ ਬੰਦਾ ਖੜਾ ਕਰ ਦਿਓ, ਅੱਖ 'ਚੋਂ ਇੰਨੀ ਨਾ ਕਿਸੇ ਨੂੰ ਸਿੱਟਣ ਦਿਓ, ਅਤੇ ਉਹ ਜਿਹੜਾ ਪਛਾੜ ਆ ਉਹਦੇ ਵਿੱਚ ਹੋਰ ਰਲਾ ਕੇ, ਅਤੇ ਜਿਹੜੇ ਆਪਣੇ ਹੋਣ ਅਤੇ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਉਹ ਪਛਾ ਦੇ। ਕਿਆ ਬਾਤ ਆ ਜੀ, ਅਤੇ ਜਕਾਰੇ ਛੱਡਦੇ ਜਾਣਾ ਤੁਸੀਂ, ਅਸੀਂ ਜਦੋਂ ਸਾਨੂੰ ਜੇਲ੍ਹ ਵਾਲੇ ਉੱਥੇ ਲਾ ਫੇਰ ਵੀ ਫਾਂਸੀ ਵੀ ਦੇ ਤੇ ਉੱਥੇ ਬਾਹਰ ਹੀ ਲਾ ਗਏ ਸਾਨੂੰ ਉੱਥੇ, ਆ ਜੇ ਤੁਸੀਂ ਸੂਈ ਤੋਂ ਆਏ ਨਾ ਇੱਥੇ, ਹਾਂਜੀ ਹਾਂਜੀ, ਇੱਥੇ ਲਾ ਗਏ ਸਾਨੂੰ ਜਿਹੜੀਆਂ ਉਹਨਾਂ ਨੇ ਆ ਸਮਾਨ ਲਿਆਂਦਾ ਸੀ, ਇਹ ਸਿਰ 'ਤੇ ਚੱਕਿਆ ਤਾਂ ਅਸੀਂ ਜਕਾਰੇ ਛੱਡਦੇ ਆਉਂਦੇ ਹਾਂ, ਉੱਥੇ ਲਾ ਕੇ ਚੱਲ ਗਏ ਸਾਡੇ, ਅਤੇ ਅਸੀਂ ਇੱਥੇ ਜਕਾਰੇ ਛੱਡਦੇ ਘਰੇ ਆ ਗਏ ਫਿਰ, ਅਤੇ ਬੁੜੀਆਂ ਇੱਥੇ ਆਉਂਦੇ ਹੁਣ ਬੈਠੀਆਂ ਵੀ ਕਿੱਦਾਂ ਕਰੀਏ ਭਈ ਰੋਣਾ ਜਾਂ ਕਿੱਦਾਂ, ਕਹਿੰਦੇ ਨਹੀਂ ਉਹ ਤਾਂ ਜਕਾਰੇ ਛੱਡਦੇ ਆਉਂਦੇ ਆ ਅਤੇ ਮੰਜਿਆਂ 'ਤੇ ਬਹਿ ਜਾਓ ਥੱਲੇ, ਕੋਈ ਨਾ ਖਾ ਪੁੱਜੇ ਨਾ ਬੈਠੇ ਰੋਣ। ਅਤੇ ਦੇਖੋ ਸਤ ਸੰਗਤ, ਉਹ ਵੀਰ ਚਾਹੇ ਜੂਝ ਗਏ ਪਰ ਜਾਂਦੇ ਹੋਏ ਕੌਮ ਦੇ ਨਾਂ ਸੰਦੇਸ਼ ਦੇ ਕੇ, ਆਪਾਂ ਨੂੰ ਸੋਚਣਾ ਪਊ ਵੀ ਆਪਾਂ ਉਹਨਾਂ ਦੇ ਸੰਦੇਸ਼ ਨੂੰ ਕਿੰਨਾ ਕੁ ਸੰਭਾਲਿਆ ਵਾ। ਜਿਹੜੇ ਵੀਰ ਜੂਝ ਗਏ, ਇਹ ਪਰਿਵਾਰ ਕਹਿੰਦਾ ਵੀ ਵੀਰ ਕਹਿੰਦੇ ਘਰੇ ਜਾ ਕੇ ਰੋਣਾ ਨਹੀਂ, ਮੰਜਿਆਂ 'ਤੇ ਬਹਿਣਾ ਵਾ, ਕੋਈ ਇੱਦਾਂ ਦਾ ਡਿਫੋਂਗ ਨਹੀਂ ਕਰਨਾ ਵੀ ਜਿਹੜਾ ਅੱਜ ਅਸੀਂ ਕਰਮ ਕਾਂਡ ਨਹੀਂ ਕਰਨਾ, ਐਡੇ ਯੋਧੇ ਸੂਰਮੇ। ਅਤੇ ਸਤ ਸੰਗਤ ਮੈਂ ਹੋਰ ਵੀ ਬੇਨਤੀ ਕਰਨੀ ਚਾਹੁੰਦਾ ਵਾਂ ਵੀ ਇਹ ਬਾਪੂ ਜੀ ਹੁਣਾਂ ਦਾ ਮੈਂ ਨੰਬਰ ਬੋਲੂੰਗਾ, ਵੀਰ ਜੀ ਨੰਬਰ ਬੋਲੋ। 99836 99836 ਜੀ, 59472 59472 ਇਹ ਬਾਪੂ ਜੀ ਦੇ ਪੋਤਰੇ ਦਾ ਨੰਬਰ ਹੈ ਜੀ। ਅਤੇ ਸਤ ਸੰਗਤ ਜ਼ਰੂਰ ਪਰਿਵਾਰ ਨਾਲ ਸੰਪਰਕ ਕਰੋ, ਕਿਉਂਕਿ ਇਹਨਾਂ ਦਾ ਇੱਕ ਇਹ ਰੋਸ ਸਿੱਖ ਕੌਮ ਨਾਲ ਜ਼ਰੂਰ ਰਹੂਗਾ ਵੀ ਕਿਸੇ ਨੇ ਰਾਹੇ ਗਵਾਹੇ ਸਾਡਾ ਆ ਕੇ ਸਾਰ ਨਹੀਂ ਲਈ। ਅਤੇ ਅਸੀਂ ਮਾਤਾ ਜੀ ਇਹ ਇੱਕ ਛੋਟੀ ਜਿਹੀ ਆਹ ਦੇਖੋ ਆਹ ਦਿਓ ਜੀ,
ਇਹ ਲਿਫਾਫਾ ਜਿਹੜੇ ਸਾਡੇ ਵੀਰ ਜਿੰਨੇ ਵੀ ਭੈਣ ਭਰਾ ਸਾਡੇ ਨਾਲ ਰਲੇ ਹੋਏ ਨੇ, ਅਸੀਂ ਜਿੰਨੇ ਸਾਡੇ ਨਾਲ ਐਨ ਆਰ ਆਈ ਵੀਰ ਨੇ, ਉਹਨਾਂ ਨੇ ਤੁਹਾਡੇ ਲਈ ਸਪੈਸ਼ਲ ਭੇਜਿਆ ਵੀ ਮਾਤਾ ਜੀ ਹੁਣਾਂ ਨੂੰ ਇਹ ਭੇਟਾ ਕਰਕੇ ਆਈਓ, ਉਹਨਾਂ ਵੱਲੋਂ ਹੈ ਜੀ ਇਹ। ਠੀਕ ਹੈ ਜੀ, ਇਹ ਸੇਵਾ ਭੇਜੀ ਹੈ ਤੁਹਾਡੇ ਬੱਚਿਆਂ ਨੇ ਤੁਹਾਡੇ ਲਈ। ਅਤੇ ਸਾਧ ਸੰਗਤ ਬੜਾ ਕਈ ਵਾਰੀ ਮਨ 'ਚ ਹੁੰਦਾ ਵਾ ਵੀ ਮੈਂ ਹੋਰ ਵੀ ਦੋ ਤਿੰਨ ਕਲਿੱਪ ਛੱਡੂੰਗਾ ਫੇਸਬੁੱਕ 'ਤੇ ਵੀ ਸ਼ਹੀਦ ਪਰਿਵਾਰਾਂ ਦੇ ਨਾਂ 'ਤੇ, ਅੱਗੇ ਵੀ ਅਸੀਂ ਰੌਲਾ ਪਾਉਂਦੇ ਹਾਂ ਵੀ ਬਹੁਤ ਲੋਕਾਂ ਨੇ ਪੈਸਾ ਇਕੱਠਾ ਕੀਤਾ ਪਰ ਬਾਪੂ ਜੀ ਉਹਨਾਂ ਨੂੰ ਮਿਲੇ ਆ, ਕਹਿੰਦੇ ਵੀ ਸਾਨੂੰ ਸਾਰੀ ਉਮਰ ਦੇ ਵਿੱਚ ਕੀ ਕਹਿਣਾ ਜੇ ਕੋਈ ਬੰਦਾ ਤੁਰਿਆ ਜਾ ਮਤਲਬ ਕਿਤੇ ਮਿਲ ਗਿਆ 5-4 ਹਜ਼ਾਰ ਰੁਪਇਆ ਦੇ ਗਿਆ ਹੋਵੇ ਤਾਂ ਸਾਨੂੰ ਯਾਦ ਨਹੀਂ, ਪਰ ਇੱਦਾਂ ਨਹੀਂ ਵੀ ਕੋਈ ਬੰਦਾ ਸਾਨੂੰ ਸੇਵਾ ਜਾਂ ਕੋਈ ਬੰਦਾ ਕੋਈ ਜਥੇਬੰਦੀ ਉੱਠੀ ਹੋਵੇ ਵੀ ਅਸੀਂ ਬਾਪੂ ਜੀ ਤੁਹਾਡਾ ਇਲਾਜ ਕਰਾਉਂਦੇ, ਪਰ ਮੈਂ ਬੇਨਤੀ ਕਰੂੰਗਾ ਵੀ ਬਾਪੂ ਜੀ ਦੇ ਇਲਾਜ ਦੀ ਜ਼ਿੰਮੇਵਾਰੀ ਅਤੇ ਇੱਕ ਬਾਪੂ ਜੀ ਅਤੇ ਬੇਬੇ ਜੀ ਨੂੰ ਪੈਨਸ਼ਨ ਲਾਉਣੀ ਆ ਆਪਾਂ, ਜਿਹੜੀ ਵੀ ਸਿੱਖ ਜਥੇਬੰਦੀ ਉੱਠ ਕੇ ਲਾ ਸਕਦੀ ਹੈ। ਫੋਨ ਨੰਬਰ ਤੁਹਾਨੂੰ ਦੇਤਾ ਹੈਗਾ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਓ, ਇਹ ਮੇਰੀ ਨਿਮਰਤਾ ਸਾਧ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।